सारे कैम शैम हो गए ते गाइज मीट साड़ी बच्चा पार्टी हेलो करो गाइज तू भी कर मोटे हेलो ठीक है बच्चा कुछ सब दो तेरा तेरा तो ठीक है सारे तेरा ठीक है सारे का पूछ नहीं मेरा ठीक है ओके एंड गाइज आज ए वाला व्लॉग मैं लेके आई हूं अपने कॉलेज टूर ते जिथे मैं पढ़ी हूं जिथों मैं ग्रेजुएशन अपनी कंप्लीट की है उतों ओ कॉलेज का मैं थोड़ा टूर कराऊंगी सो मेरा कॉलेज सी अमृतसर का एस आर गवर्नमेंट कॉलेज फॉर वूमेन जितों मैं पढ़ी हाँ तो मैं थोनों दिखाती हाँ अपना कॉलेज हजे तो असं जा रहे हैं ऑन द वे हाँ ट्राई करूँगी कि मैं थोनों पूरा घुमा पाव बट परमिशन उत्थे नहीं देंगे बिकॉज साढ़े कॉलेज गाइज फोन चलाना अलाउड नहीं होंगे सी असी बहुत मुश्किल फोनस यूज़ करते ओनली इन एमरजेंसी जो असी घर कॉल करनी होंगी सी या कुछ एवें अदरवाइज साढ़े कॉलेज फोनस नहीं अलाउड होंगे सी सो सिमिलरली हूँ मैं भावें मैं आउटसाइडर हाँ मैं उतों स्टडी कंप्लीट कर चुकी हाँ बट स्टिल उत्थे फोन यूज़ करना नहीं अलाउड सो मैं कोशिश करूँगी कि मैं तुम दिखाव अपना सारा कॉलेज पर जिन्ना हो पाऊगा तो आई विल डेफिनेटली शो यू तो बाकी देखते हैं मिलते हैं थोनों अगे Bye-bye. मेरा प्यारा प्यारा कॉलेज इतों मैं पढ़ी हाँ आ हैगी पार्किंग साइड सो इतें पार्किंग टीचर्स की कार पार्किंग एक्टिवा पार्किंग सब कुछ इतने होंगे सी एंड ये है कोरिडोर इतने साड़ी प्रेयर होंगी सी प्रेयर यूजली रोज़ नहीं सी होंगी वेडनसडे होंगी सी वेडनसडे ही साड़ा यूनिफॉर्म डे होंगे सी ये हैगा एंट्रेंस स्टाफ एंड जो भी स्टाफ वगैरह होंगे प्रिंसिपल रूम एंड हूँ तो पता नहीं प्रिंसिपल कौन ने बट साढ़े टाइम टी मैम होंगे सी हूँ मे भी सर तो स्टाफ रूम वगैरह सब इस लाइन चा सो असी अंदर नहीं जा सकते भावें हूँ कॉलेज इस टाइम पूरा एम्पटी है खाली है बिकॉज COVID-19 करके क्लासिस भी बहुत घट लग रही एंड हूँ तो वैसे छुट्टी हो चुकी है एक बजे ऑफ हो जाते हूँ कॉलेज अदरवाइज सानू 4 बजे छुट्टी होंगी सी ग्राउंड है इतने असी बहुत ज़्यादा इंजॉय किया मतलब इन्ना ज़्यादा इंजॉय किया मैं इस ग्राउंड च उत्तों सानू उत्ते विंडोज़ है तो उत्तों सानू टीचर्स देख लेंदे होंदे सी ते जदों असी बंक करना फिर टीचर्स देख लेंदे सी फिर सानू डांट पई सी करी अज जस जी भी मेरा कॉलेज घूम रहे ने बहुत वड्डा ना मैं पढ़ी इतों ता वड्डा है आ डिस्पेंसरी साडे कॉलेज की इतने जो कोई बच्चा बेहोश हों फिर इतने लम्बे पाते ही एंड ग्राउंड आ भी एक ग्राउंड आ उत्थे कैफे होंदा सी बट हुण कैफे चुक दिता गया पहले इतने कैफे होंदा सी नेस कैफे उतों कॉफी कोल्ड कॉफी ड्रिंक्स कोल्ड ड्रिंक्स सब कुछ मिलता होंदा सी एक कैफे होंदा सी स्टाफ रूम में बट इतने बैठना बहुत रेयर अलाउड होंगे सी एंड जो इतने कोई बैठता से वो फोन पर कड ही नहीं सकता क्योंकि इतने डायरैक्ट वे लगती है स्टाफ रूम में सो वो भी मैं दिखाई
स्टाफ रूम से। सो एंड आई वाटर टैप्स ਅਤੇ ਉਹ ਸਟਾਫ ਰੂਮ ਦੀ ਬੈਕ ਸਾਈਡ ਸਾਨੂੰ ਸਟੂਡੈਂਟਸ ਨੂੰ ਬੈਕ ਸਾਈਡ ਤੋਂ ਅਲਾਊਡ ਹੁੰਦਾ ਸੀ ਬਿਕੋਜ਼ ਫਰੰਟ ਤੋਂ ਕਿਸ ਟਾਈਮ ਨਹੀਂ ਜਾਣ ਦਿੰਦੇ ਸੀ ਬਟ ਮੈਂ ਆਪਣੇ ਟਾਈਮ 'ਤੇ ਸੀ ਆਰ ਪ੍ਰੈਜ਼ੀਡੈਂਟ ਸੈਕਰੇਟਰੀ ਸਭ ਕੁਛ ਰਹਿ ਚੁੱਕੀ ਹਾਂ ਫਾਈਨਲ ਈਅਰ 'ਚ ਮੈਂ ਪ੍ਰੈਜ਼ੀਡੈਂਟ ਰਹੀ ਆਪਣੇ ਕਾਲਜ ਸੋ ਬਹੁਤ ਰੂਲ ਕੀਤਾ ਸੀ ਇਸ ਕਾਲਜ 'ਤੇ ਬਹੁਤ ਜ਼ਿਆਦਾ ਵਧੀਆ ਰੈਪੂਟੇਸ਼ਨ ਬਣੀ ਆ ਤੁਸੀਂ ਵੇਖਿਆ ਹੀ ਆ ਸਾਰੇ ਜਾਣਦੇ ਬੁਲਾਉਂਦੇ ਆ ਇਹ ਪਾਣੀ ਵਾਲੀਆਂ ਟੂਟੀਆਂ ਐਂਡ ਇਹ ਹੈਗਾ ਗਰਲਜ਼ ਹੋਸਟਲ ਸਾਡਾ ਕਾਲਜ ਗਰਲਜ਼ ਹੀ ਹੈ ਸੋ ਗਰਲਜ਼ ਹੋਸਟਲ ਹੀ ਆ ਇਹ ਹੈਗਾ ਪੇੜ ਜਿੱਥੇ ਅਸੀਂ ਬੈਠ ਕੇ ਬਹੁਤ ਜ਼ਿਆਦਾ ਛਾਂ ਸੇਕੀ ਆ ਧੁੱਪ ਸੇਕੀ ਆ ਇਹ ਹੈਗਾ ਸਤਿ ਸ਼੍ਰੀ ਅਕਾਲ ਸਰ ਜੀ ਕੀ ਹਾਲ ਆ ਠੀਕ ਹੋ ਕਰੋ ਮੈਂ ਮੈਡਮ ਨੂੰ ਤੁਹਾਨੂੰ ਬੁਲਾਉਂਦਾ ਫਿਰ ਚਾਹ ਚੂ ਪੀਉਂਦੇ ਤੁਹਾਨੂੰ ਕੋਈ ਨਹੀਂ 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 ਚਾਹ ਚੂ ਨਹੀਂ ਪੀਣੀ ਓਕੇ ਆਹ ਗਾਈਜ਼ ਹੈਗੇ ਨੇ ਸਾਡੇ ਕਾਲਜ ਦੇ ਜੋ ਵਾਰਡਨ ਹੋਸਟਲ ਦੇ ਜੋ ਵਾਰਡਨ ਆ ਉਹਨਾਂ ਦੇ ਹਸਬੈਂਡ ਆ ਅਤੇ ਆਹ ਸਰ ਨਾਲ ਸਾਡਾ ਬਹੁਤ ਪਿਆਰ ਰਿਹਾ ਸਰ ਇੰਨਾ ਪਿਆਰ ਕਰਦੇ ਰਹੇ ਸਾਨੂੰ ਮੈਨੂੰ ਅਤੇ ਕੋਮਲ ਨੂੰ ਤੁਸੀਂ ਦੇਖਿਆ ਆ ਕੋਮਲ ਨੂੰ ਵੀ ਵਲੋਗਸ 'ਚ ਸੋ ਆਪਾਂ ਕੈਰੀ ਔਨ ਰੱਖਦੇ ਹਾਂ ਇਹ ਹੈਗਾ ਗਾਈਜ਼ ਸਾਡੇ ਕਾਲਜ ਦਾ ਖੂਹ ਵਾਲਾ ਏਰੀਆ ਇਹ ਵੈਸੇ ਟ੍ਰੈਸ ਪਾਸਿੰਗ ਏਰੀਆ ਹੁੰਦਾ ਸੀ ਇੱਥੇ ਨਹੀਂ ਆਉਣ ਦਿੰਦੇ ਸੀ ਰੈਗੂਲਰ ਰੂਟੀਨ 'ਚ ਬਟ ਜਦੋਂ ਫੰਕਸ਼ਨਸ ਹੁੰਦੇ ਸੀ ਲਾਈਕ ਤੀਆਂ ਐਂਡ ਆਲ ਤਾਂ ਇੱਥੇ ਹੁੰਦੇ ਸੀ ਉਹ ਉੱਥੇ ਖੂਹ ਵੀ ਹੈਗਾ ਆਓ ਤੁਹਾਨੂੰ ਖੂਹ ਵੀ ਵਿਖਾਉਂਦੇ ਹਾਂ ਇਹ ਹੈਗਾ ਖੂਹ ਅਤੇ ਇਹ ਬਹੁਤ ਪੁਰਾਣੇ ਪੁਰਾਣੇ ਬੁੱਢੇ ਬੁੱਢੇ ਪੇੜ ਲੱਗੇ ਹੋਏ ਇੱਥੇ ਇੱਥੇ ਤੀਆਂ 'ਤੇ ਪੀਂਗ ਪੈਂਦੀ ਹੁੰਦੀ ਸੀ ਅਤੇ ਅਸੀਂ ਪੀਂਗ ਝੂਟਦੇ ਹੁੰਦੇ ਸੀ ਅਤੇ ਉਹ ਹੈਗਾ ਬੋਟੈਨੀਕਲ ਗਾਰਡਨ ਬੋਟੈਨੀਕਲ ਜਿਨ੍ਹਾਂ ਨੇ ਬੋਟਨੀ ਰੱਖੀ ਆ ਇਹਨਾਂ ਇਸ ਬਾਰੇ ਉਹਨਾਂ ਨੂੰ ਪਤਾ ਬਟ ਇੱਥੇ ਹੀ ਫੋਟੋਸ਼ੂਟ ਵਾਵਾ ਕੀਤਾ ਹੋਇਆ ਇੰਨਾ ਮੈਨੂੰ ਪਤਾ ਆਹ ਵੇਖੋ ਖੂਹ ਬਣਿਆ ਬਟ ਇਹ ਭਰ ਦਿੱਤਾ ਹੋਇਆ ਹੈ ਇੱਥੋਂ ਉਹ ਪਾਣੀ ਕੱਢਣ ਵਾਲੀ ਵੀ ਲੱਗੀ ਹੋਈ ਸਾਰੀ ਹਰ ਐਡਾ ਚੋੜਾ ਬੰਦ ਕਰਤਾ ਚਲੋ ਬੋਟੈਨੀਕਲ ਗਾਰਡਨ 'ਚ ਉਦੋਂ ਵੀ ਜਾਣਾ ਅਲਾਊਡ ਨਹੀਂ ਸੀ ਸੋ ਮੈਂ ਹੁਣ ਵੀ ਨਹੀਂ ਜਾਊਂਗੀ ਕਿਉਂਕਿ ਅਸੀਂ ਕਦੇ ਨਹੀਂ ਗਏ ਉੱਥੇ ਅਸੀਂ ਬੋਟਨੀ ਰੱਖੀ ਨਹੀਂ ਅਸੀਂ ਕਿਉਂ ਜਾਣਾ ਮੈਂ ਤਾਂ ਇਕਨੋਮਿਕਸ ਦਾ ਸਟੂਡੈਂਟ ਸੀ ਇਕਨੋਮਿਕਸ ਦਾ ਉਹ ਵਾਲਾ ਰਸਤਾ ਕਾਲਜ ਦੇ ਬਾਹਰ ਨੂੰ ਵੀ ਜਾਂਦਾ ਬਹੁਤ ਕੁਛ ਆ ਬਹੁਤ ਵੱਡਾ ਕਾਲਜ ਬੜਾ ਮਜ਼ਾ ਕੀਤਾ ਬਹੁਤ ਜ਼ਿਆਦਾ ਮੈਮਰੀ ਨੇ ਇਸ ਕਾਲਜ 'ਚ ਅਤੇ ਜਸ ਜੀ ਪਹਿਲੀ ਵਾਰ ਮੇਰੇ ਕਾਲਜ ਆਏ ਨੇ ਇੱਥੇ ਅਲਾਊਡ ਨਹੀਂ ਆ ਬੋਇਜ਼ ਨੂੰ ਆਉਣਾ ਕਿਉਂਕਿ ਹੈ ਤਾਂ ਜਸ ਬੋਏ ਹੀ ਆ ਨਾ ਭਾਵੇਂ ਹਸਬੈਂਡ ਬਣ ਗਏ ਪਰ ਹੈ ਤਾਂ ਮੁੰਡਾ ਹੀ ਨਾ ਨਹੀਂ ਭਾਵੇਂ ਹੁਣ ਹਸਬੈਂਡ ਬਣ ਗਏ ਆ ਪਰ ਨਹੀਂ ਹੁਣ ਤਾਂ ਛੁੱਟੀ ਹੋ ਗਈ ਆ ਨਾ ਨਾਲੇ ਕਾਲਜ ਔਫ ਆ ਆਲਮੋਸਟ ਡਿਊ ਟੂ ਕੋਵਿਡ-19 ਇਸ ਕਰਕੇ ਇਹਨਾਂ ਦੀ ਐਂਟਰੀ ਹੋ ਗਈ ਨਾਲੇ ਉਹ ਗੇਟ ਕੀਪਰ ਅੰਕਲ ਮੇਰੇ ਜਾਣ ਪਛਾਣ ਵਾਲੇ ਆ ਬਹੁਤ ਪਿਆਰ ਕਰਦੇ ਗਾਈਜ਼ ਇੱਥੇ ਸਾਰੇ ਬਹੁਤ ਜ਼ਿਆਦਾ ਪਿਆਰ ਕਰਦੇ ਵਧੀਆ ਲੱਗਦਾ ਜਦੋਂ ਇੰਨੀ ਰਿਸਪੈਕਟ ਮਿਲਦੀ ਆ ਹੁਣ ਅਸੀਂ ਕਾਲਜ 'ਚ ਆਉਂਦੇ ਟੀਚਰਸ ਇੰਨੇ ਪਿਆਰ ਨਾਲ ਮਿਲਦੇ ਆ ਮੈਂ ਟੀਚਰਸ ਨਾਲ ਤੁਹਾਨੂੰ ਮਿਲਵਾ ਨਹੀਂ ਸਕਦੀ ਕਿਉਂਕਿ ਅਸੀਂ ਟੀਚਰਸ ਨੂੰ ਕੈਮਰਾ ਅੱਗੇ ਨਹੀਂ ਲੈ ਕੇ ਆ ਸਕਦੇ ਉਹ ਸਾਡੇ ਕਾਲਜ ਦੀ ਬੱਸ ਹੋਸਟਲ ਦੇਖ ਲਓ ਗਾਈਸ ਹੋਸਟਲ ਕੁੜੀਆਂ ਦਾ ਹੋਸਟਲ ਇੱਥੇ ਕੋਮਲ ਰਹਿੰਦੀ ਹੁੰਦੀ ਸੀ ਕੋਮਲ ਹੋਸਟਲ 'ਚ ਰਹਿੰਦੀ ਸੀ ਅੱਛਾ ਇੱਥੇ ਰਹਿੰਦੀ ਸੀ ਹਾਂ ਅਤੇ ਮੈਂ ਕੋਮਲ ਲਈ ਰੋਟੀ ਲੈ ਕੇ ਆਉਂਦੀ ਹੁੰਦੀ ਸੀ ਯਾਰ ਉਹ ਵੀ ਮੈਨੂੰ ਕੜੀ ਚਾਵਲ ਖਵਾਉਂਦੀ ਹੁੰਦੀ ਸੀ ਥਰਸਡੇ ਵਾਲੇ ਦਿਨ ਨਾ ਹੋਸਟਲ 'ਚ ਕੜੀ ਚਾਵਲ ਬਣਦੇ ਫਿਰ ਉਹ ਮੈਨੂੰ ਖਵਾਉਂਦੀ ਕਿਉਂਕਿ ਮੇਰੇ ਫੇਵਰੇਟ ਆ ਇਹ ਵੀ ਗਾਰਡਨ ਆ ਸਾਰਾ ਗਾਰਡਨ ਕਾਲਜ 'ਚ ਗਾਰਡਨ ਹੀ ਬੜੇ ਆ ਇਹ ਸਾਫ ਸੁਪ ਤਾਂ ਨਹੀਂ ਹੈਗੇ ਨਹੀਂ ਨਹੀਂ ਇੱਥੇ ਆਪਾਂ ਬੈਠਦੇ ਰਹੇ ਹਾਂ ਬਟ ਹੁਣ ਨਾ ਸਫਾਈ ਹੋਣ ਵਾਲੀ ਹੈ ਸਫਾਈ ਨਹੀਂ ਹੈ ਨਾ ਇਹ ਸਾਰਾ ਹੈਗਾ ਕੈਮਿਸਟਰੀ ਲੈਬਸ ਫਿਜ਼ਿਕਸ ਲੈਬਸ ਆ ਸਾਰੇ ਇਹ ਨਹੀਂ
ਤੇ ਸਮੈਲ ਆਉਂਦੀ ਹੋਣੀ ਤੁਹਾਨੂੰ ਕੈਮੀਕਲਸ ਦੀ ਹਾਂ ਇਥੋਂ ਆਪਾਂ ਲੰਘਦੇ ਸੀ ਤੇ ਬਹੁਤ ਔਖਾ ਹਜੇ ਤੇ ਬਿਲਕੁਲ ਨਹੀਂ ਆ ਪਰ ਜਦੋਂ ਅਸੀਂ ਲੰਘਦੇ ਸੀ ਬਹੁਤ ਜ਼ਿਆਦਾ ਕਿੰਨਾ ਮਜ਼ਾ ਆਉਂਦਾ ਨਾ ਅੱਛਾ ਇੱਦਾਂ ਫੀਲ ਹੋ ਰਿਹਾ ਜਿੱਦਾਂ ਇਹ ਮੈਂ ਹੀ ਖਰੀਦਿਆ ਹੋਇਆ ਕੋਲੇਜ ਆਪਣਾ ਆਪਣਾ ਫੀਲ ਹੋ ਰਿਹਾ ਬਦਮਾਸ਼ ਕੋ ਬਦਮਾਸ਼ ਕਾਲਜ ਚ ਬਾਬਾ ਬਦਮਾਸ਼ੀ ਕਰਦੇ ਉਹ ਸੁੱਖਾ ਗਾ ਲੋ ਇਹ ਜੀ ਗਰੀਬਾਂ ਦਾ ਸੁੱਖਾ ਖਾ ਲੋ ਓ ਗਰੀਬਾਂ ਦਾ ਨਹੀਂ ਮੈਂ ਅਮੀਰਾਂ ਦਾ ਸੁੱਖਾ ਖਾ ਲੋ ਉਹ ਤੇਰਾ ਫਰੈਂਡ ਮੇਰਾ ਅਰਸ਼ ਹਰ ਜਗ੍ਹਾ ਮਿਲ ਪੈਂਦਾ ਜੀ ਇੱਧਰ ਆ ਇੱਧਰ ਆ ਮੇਰੀ ਕਲਾਸ ਵੀ ਹੁੰਦਾ ਸਾਡੀ ਕੰਟੀਨ ਵੇਖੋ ਜਿੱਥੇ ਅਸੀਂ ਬਹੁਤ ਜ਼ਿਆਦਾ ਡੱਫਦੇ ਰਹੇ ਆ ਬਟ ਜਦੋਂ ਅਸੀਂ ਆਉਂਦੇ ਸੀ ਰਿਸੈਸ ਵੇਲੇ ਜਾਂ ਕਿਸੇ ਲੈਕਚਰ ਵੇਲੇ ਭਰਿਆ ਹੀ ਰਹਿੰਦਾ ਸੀ ਇਹ ਕੰਟੀਨ ਚ ਸਾਰੇ ਖਾਂਦੇ ਰਹਿੰਦੇ ਆ ਅਸੀਂ ਵੀ ਖਾਂਦੇ ਹੁੰਦੇ ਸੀ ਬਹੁਤ ਜ਼ਿਆਦਾ ਕੰਟੀਨ ਖਾਣ ਨਹੀਂ ਹੁੰਦੀ ਮਤਲਬ ਪਰ ਇੱਥੇ ਬਹਿਣ ਨੂੰ ਜਗ੍ਹਾ ਨਹੀਂ ਮਿਲਦੀ ਹੁੰਦੀ ਇਨ ਦਾ ਸੈਂਸ ਤਾਂ ਘਰੋਂ ਕੁਰਸੀਆਂ ਲੈ ਆਉਣੀਆਂ ਮੈਂ ਉੱਥੇ ਬਹਿ ਕੇ ਪੜ੍ਹਦੀ ਹੁੰਦੀ ਸੀ ਜਦੋਂ ਮੈਂ ਫ੍ਰੀ ਲੈਕਚਰ ਹੁੰਦਾ ਸੀ ਉੱਥੇ ਮੈਂ ਇਕੱਲੀ ਨੇ ਬਹਿ ਜਾਣਾ ਕਿਉਂਕਿ ਉੱਥੇ ਕੋਈ ਨਹੀਂ ਬਹਿੰਦਾ ਸਾਰੇ ਆਲਮੋਸਟ ਇੱਥੇ ਬਹਿੰਦੇ ਸੀ ਮੈਂ ਉੱਥੇ ਇਕੱਲੀ ਨੇ ਬਹਿ ਕੇ ਪੜ੍ਹਨਾ ਹੁੰਦਾ ਸੀ ਫ੍ਰੀ ਲੈਕਚਰ 'ਚ ਅਤੇ ਮਜ਼ਾ ਆਉਂਦਾ ਹੁੰਦਾ ਸੀ ਕੋਰੀਡੋਰ ਇੱਥੇ ਮੈਂ ਬਹੁਤ ਡਿਊਟੀ ਦਿੱਤੀ ਗਾਈ ਜਦੋਂ ਮੈਂ ਸੀ ਆਰ ਹੁੰਦੀ ਸੀ ਸਾਡੀਆਂ ਡਿਊਟੀਜ਼ ਲੱਗਦੀਆਂ ਸੀ ਇਹ ਕੋਰੀਡੋਰ 'ਚ ਨਾ ਬੱਚਿਆਂ ਨੂੰ ਜਾਣ ਤੋਂ ਰੋਕਦੇ ਹੁੰਦੇ ਸੀ ਕਿਉਂਕਿ ਇੱਥੇ ਪ੍ਰਿੰਸੀਪਲ ਮੈਡਮ ਨੇ ਆਉਣਾ ਜਾਣਾ ਹੁੰਦਾ ਸੀ ਸੋ ਇਹ ਸਾਰਾ ਸਟਾਫ ਰੂਮ ਆ ਨਾ ਇੱਧਰ ਵਾਲੀ ਸਾਈਡ ਸੋ ਹੁਣ ਵੀ ਅਸੀਂ ਇੱਧਰ ਨਹੀਂ ਜਾ ਸਕਦੇ ਇਹ ਹੈ ਮੋਰ ਵਾਟਰ ਟੈਪਸ ਮੋਰ ਟੂਟੀਆਂ ਇਹ ਵੀ ਇੱਕ ਟਾਈਪ ਦਾ ਸਟਾਫ ਰੂਮ ਹੁੰਦਾ ਸੀ ਪੰਜਾਬੀ ਦਾ ਸਟਾਫ ਰੂਮ ਹੁੰਦਾ ਸੀ ਪੰਜਾਬੀ ਦਾ ਜਿੰਨਾ ਵੀ ਸਟਾਫ ਹੁੰਦਾ ਸੀ ਇੱਥੇ ਹੁੰਦਾ ਸੀ ਆ ਰੈਂਪਸ ਅੱਛਾ ਦੁਕਾਨਾਂ ਹੈਗੀਆਂ ਅੰਦਰ ਹਾਂਜੀ ਆ ਇੱਕ ਅਲੱਗ ਹੀ ਬਿਲਡਿੰਗ ਹੁੰਦੀ ਸੀ ਰੂਮ ਨੰਬਰ 19 ਬਹੁਤ ਫੇਮਸ ਹੁੰਦਾ ਸੀ ਕਿਉਂਕਿ ਇਕੱਲਾ ਹੀ ਰੂਮ ਹੈਗਾ ਜੇ ਅਤੇ 3-4 ਵਾਰੀ ਪੌੜੀਆਂ ਚੜ੍ਹ ਕੇ ਉਹ ਇਕੱਲਾ ਹੀ ਵਿਚਾਰਾ ਰੂਮ ਆਉਂਦਾ ਸੀ ਇੱਥੇ ਬਹੁਤ ਰੇਅਰ ਕਿਸੇ ਦਾ ਲੈਕਚਰ ਹੁੰਦਾ ਸੀ ਉਹ ਟਰੈਕਟਰ ਇਹ ਕਿਹਦਾ ਅਭੀ ਆਦਰ ਆਓ ਇੱਧਰ ਆਓ ਆਦਰ ਆਓ ਜੀ ਨਾ ਇੱਧਰ ਆਓ ਹੁੰਦਾ ਇੱਧਰ ਆਓ ਪੇੜਾ ਮਾਰੋ ਇਸ ਦੂਜੇ ਇੱਥੋਂ ਸਟੇਅਰਸ ਚੜ੍ਹ ਕੇ ਸਿਰਫ 2 ਹੀ ਕਲਾਸ ਰੂਮਸ ਆ ਅਤੇ ਉੱਥੇ ਮੇਰਾ ਸੈਕਿੰਡ ਈਅਰ 'ਚ ਪੰਜਾਬੀ ਦਾ ਲੈਕਚਰ ਅਤੇ ਥਰਡ ਈਅਰ 'ਚ ਨਹੀਂ ਸੈਕਿੰਡ ਈਅਰ 'ਚ ਇੰਗਲਿਸ਼ ਦਾ ਅਤੇ ਥਰਡ ਈਅਰ 'ਚ ਪੰਜਾਬੀ ਦਾ ਲੈਕਚਰ ਲੱਗਦਾ ਰਿਹਾ ਅਸੀਂ ਬਹੁਤ ਜ਼ਿਆਦਾ ਪਹਿਲਾਂ ਉੱਧਰ ਵਾਲੇ ਬਲੋਕ 'ਚ ਇੱਕ ਲੈਕਚਰ ਫਿਰ ਸੈਕਿੰਡ ਲੈਕਚਰ ਇੱਧਰ ਬਲੋਕ 'ਚ ਥਰਡ ਲੈਕਚਰ ਕਿਤੇ ਬੜੇ ਬਹੁਤ ਜ਼ਿਆਦਾ ਇਹ ਹੀ ਮੇਰੀ ਸਿਹਤ ਦਾ ਰਾਜ਼ ਹੈ ਬੰਦੇ ਨੂੰ ਸੈਰ ਕਰਨ ਦੀ ਲੋੜ ਹੀ ਨਹੀਂ ਇਹ ਹੀ ਮੇਰੀ ਸਿਹਤ ਦਾ ਰਾਜ਼ ਹੈ ਇੱਥੇ ਵਾਕ ਹੋ ਜਾਂਦੀ ਹੈ ਯਸ ਯਸ ਕੀ ਹੋ ਗਿਆ ਤੈਨੂੰ ਲੱਸੀ ਤਾਂ ਨਹੀਂ ਪੀਤੀ ਅੱਜ ਲੱਸੀ ਤਾਂ ਨਹੀਂ ਪੀਤੀ ਲੱਸੀ ਮੈਂ ਬਹੁਤ ਪੀਂਦੀ ਤੁਹਾਨੂੰ ਪਤਾ ਹੀ ਆ ਉਹ ਫਿਰ ਚੜ ਗਈ ਘਟ ਕਰਾ ਆ ਸਾਡੀ ਗਰਾਊਂਡ ਇੱਕ ਹੋਰ ਇੱਥੇ ਸਾਡੀ ਮਾਰਚ ਪਾਸਟ ਹੁੰਦੀ ਸੀ ਪਰੇਡ ਹੁੰਦੀ ਸੀ ਇਹ ਕਾਫੀ ਸਾਫ ਸੁਥਰੀ ਹੈ ਯਸ ਇਹ ਬਸੰਤ ਤੇ ਇੱਥੇ ਗਾਇਸ ਡੀਜੇ ਲੱਗਦਾ ਹੁੰਦਾ ਸੀ ਅਸੀਂ ਬਹੁਤ ਨੱਚਦੇ ਹੁੰਦੇ ਸੀ ਡੀਜੇ ਤੇ ਲੱਗਦਾ ਸੀ ਸ਼ਦਾਈ ਹੋ ਜਾਂਦਾ ਸੀ ਵੀ ਲੱਗ ਗਿਆ ਬਸ ਛੱਡ ਦੋ ਹੁਣ ਸਾਨੂੰ ਥੱਲੇ ਸਪੋਰਟਸ ਡੇ ਇੱਥੇ ਹੁੰਦਾ ਸੀ ਮਾਰਚ ਪਾਸਟ ਹੁੰਦੀ ਸੀ ਆ ਵੀ ਸਾਰੇ ਇੱਧਰ ਆਓ ਇੱਥੇ ਮੇਰੇ ਐਗਜ਼ਾਮਸ ਹੋਏ ਨੇ 31 ਵਾਰ ਮੇਰਾ ਆਇਆ ਇਸ ਰੂਮ 'ਚ ਨੰਬਰ ਸਾਰੇ ਕਲਾਸ ਰੂਮ ਦਾ ਇੱਧਰ ਵੀ ਮੇਰਾ ਪੰਜਾਬੀ ਅਤੇ ਇੰਗਲਿਸ਼ ਦਾ ਲੈਕਚਰ ਲੱਗਦਾ ਰਿਹਾ ਅਸੀਂ ਪਰ ਜਾ ਨਹੀਂ ਸਕਦੇ ਹੈ ਨਾ ਸਾਰੇ
ਸਰਕਲ ਦੇ ਅੰਦਰ ਹੀ ਘੁੰਮ ਘੁੰਮ ਆ ਗਏ ਅਸੀਂ ਆ ਗਏ ਆ ਪਾਰਕਿੰਗ ਏਰੀਆ ਅਗੇਨ ਤੇ ਉੱਪਰ ਵੀ ਗਾਇਸ ਇਵੇਂ ਕਲਾਸ ਰੂਮਸ ਆ ਟੈਰੇਸ ਆ ਬਹੁਤ ਉੱਚਾ ਉੱਚਾ ਆ ਮੈਂ ਅੱਗੋਂ ਦੀ ਦਿਖਾਉਂਦਾ 1 2 3 ਫਲੋਰਸ ਇੱਥੋਂ ਕਾਫੀ ਸੋਹਣਾ ਵਿਊ ਆ ਕਾਲਜ ਦਾ ਤੇ ਮੇਰਾ ਕਾਲਜ ਆਲਵੇਜ਼ ਸੋਹਣਾ ਸੋਹਣਾ SR ਗਵਰਨਮੈਂਟ ਕਾਲਜ ਫਾਰ ਵਿਮੈਨ ਐਂਡ ਗਾਈਜ਼ ਇੱਕ ਹੋਰ ਚੀਜ਼ ਆ ਜਿਸ ਟਾਈਮ 'ਤੇ ਅਸੀਂ ਇੱਥੇ ਐਡਮਿਸ਼ਨਸ ਲਈਆਂ ਸੀ ਉਸ ਟਾਈਮ 'ਤੇ ਪਰਸੈਂਟੇਜ ਐਡਮਿਸ਼ਨ ਲੈਣਾ ਬਹੁਤ ਜ਼ਿਆਦਾ ਔਖਾ ਹੁੰਦਾ ਸੀ ਲਾਈਕ ਪਰਸੈਂਟੇਜ ਕੱਟ ਆਫ ਹੁੰਦਾ ਸੀ 90% 85% 86% ਉਸ ਟਾਈਮ 'ਤੇ ਅਸੀਂ ਬਹੁਤ ਔਖੀ ਐਡਮਿਸ਼ਨ ਲਈ ਸੀ ਹੁਣ ਤਾਂ ਮੇ ਵੀ ਮਿਲ ਜਾਂਦੇ ਕਿਉਂਕਿ COVID-19 ਕਰਕੇ ਸਟੂਡੈਂਟ ਵੀ ਘੱਟ ਗਿਆ ਕੁਛ ਅੱਜ ਕੱਲ੍ਹ ਲੋਕ ਬਾਹਰ ਜਾਣ ਲੱਗ ਪਏ ਉਹ ਵੀ ਹੈ ਨਾ ਅਤੇ ਅਸੀਂ ਬਹੁਤ ਔਖੀ ਐਡਮਿਸ਼ਨ ਲਈ ਇੱਥੇ ਪਰ ਮੈਂ ਬਹੁਤ ਲੱਕੀ ਹਾਂ ਮੈਨੂੰ ਇਸ ਕਾਲਜ ਐਡਮਿਸ਼ਨ ਮਿਲੀ ਕਿਉਂਕਿ ਇੱਥੇ ਐਡਮਿਸ਼ਨ ਲੈਣਾ ਹੀ ਬਹੁਤ ਔਖਾ ਆ ਗਵਰਨਮੈਂਟ ਕਾਲਜ ਆ ਨਾ ਤਾਂ ਤੁਹਾਨੂੰ ਪਤਾ ਹੀ ਆ ਗਵਰਨਮੈਂਟ ਕਾਲਜਸ 'ਚ ਐਡਮਿਸ਼ਨ ਲੈਣਾ ਬਹੁਤ ਔਖਾ ਆ ਅਤੇ ਇੱਥੇ ਐਜੂਕੇਸ਼ਨ ਟੋਪ ਕਲਾਸ ਐਂਡ ਬਹੁਤ ਵਧੀਆ ਟੀਚਰਸ ਨਾਲ ਵੀ ਇੰਨਾ ਜ਼ਿਆਦਾ ਪਿਆਰ ਸੀ ਕਿਉਂਕਿ ਅਸੀਂ ਪੜ੍ਹਾਈ 'ਚ ਵੀ ਵਧੀਆ ਹੁੰਦੇ ਸੀ ਪੜ੍ਹਦੇ ਵੀ ਟਾਈਮ 'ਤੇ ਅਸੀਂ ਮਸਤੀ ਵੀ ਪੂਰੀ ਕੀਤੀ ਇੰਜੋਏ ਵੀ ਪੂਰਾ ਕੀਤਾ ਆਪਣੇ ਕਾਲਜ ਟਾਈਮ ਨੂੰ ਐਂਡ ਰੀਅਲੀ ਵੈਰੀ ਲੱਕੀ ਕਿ ਇਸ ਕਾਲਜ ਤੋਂ ਮੇਰੀ ਸਟੱਡੀ ਰਹੀ ਹੈ ਬਹੁਤ ਵਧੀਆ ਫੀਲ ਹੁੰਦਾ ਕਿ ਆਹ ਮੇਰਾ ਕਾਲਜ ਆ ਇੱਥੋਂ ਮੇਰੀ ਗ੍ਰੈਜੂਏਸ਼ਨ ਹੋਈ ਹੈ ਇਹ ਚੰਪੂ ਦਾ ਕਾਲਜ ਹੈਗਾ ਐਵੇਂ ਚੰਪੂ ਦਾ ਬਟ ਇੱਕ ਹੋਰ ਚੀਜ਼ ਆ ਕਾਫੀ ਸਾਰੇ ਕਮੈਂਟਸ ਸੀ ਕਿ ਤੁਸੀਂ ਕੀ ਸਟੱਡੀ ਕੀਤੀ ਆ ਅਤੇ ਤੁਸੀਂ ਕਿੱਥੋਂ ਕੀਤੀ ਆ ਸੋ ਇਹਦਾ ਆਂਸਰ ਕਲੀਅਰ ਹੋ ਗਿਆ ਮੈਂ ਗ੍ਰੈਜੂਏਸ਼ਨ ਕੀਤੀ ਆ ਇਸ ਕਾਲਜ ਤੋਂ ਕੀਤੀ ਆ SR ਗਵਰਨਮੈਂਟ ਕਾਲਜ ਫੋਰ ਵਿਮੈਨ ਅੰਮ੍ਰਿਤਸਰ 'ਚ ਹੀ ਮੈਂ ਰਹਿੰਦੀ ਤੋਂ ਇਹ ਕਾਲਜ ਬੈਸਟ ਸੀ ਮੇਰੇ ਲਈ ਅਤੇ ਵਨ ਆਫ ਦਾ ਬੈਸਟ ਥਿੰਗ ਇਹ ਸੀ ਕਿ ਮੈਨੂੰ ਇੱਥੇ ਸੀਟ ਮਿਲ ਗਈ ਉਹ ਵੀ ਜਨਰਲ ਕੈਟੇਗਰੀ 'ਚ ਬਹੁਤ ਔਖਾ ਸੀਟ ਲੈਣਾ ਸੋ ਮੈਨੂੰ ਮਿਲ ਗਈ ਐਂਡ ਹੋਰ ਇੱਥੇ ਦੇ ਟੀਚਰਸ ਬਹੁਤ ਵਧੀਆ ਬਹੁਤ ਮਿਸ ਕਰੀਦਾ ਕਾਲਜ ਟਾਈਮ ਬਹੁਤ ਵਧੀਆ ਨੇ ਸਾਰੇ ਟੀਚਰਸ ਤੇ ਅੱਜ ਮੇਰੇ ਹਸਬੈਂਡ ਨੇ ਵੀ ਮੇਰਾ ਕਾਲਜ ਦੇਖ ਲਿਆ ਮੇਰੇ ਜਸੂ ਮਸੂ ਨੇ ਬਹੁਤ ਸੋਹਣਾ ਕਾਫੀ ਵੱਡਾ ਤਾਂ ਪੀਤਾ ਵੀ ਪਚ ਗਿਆ ਜਿੰਨਾ ਵੱਡਾ ਤੇ ਮੇਰਾ ਰੋਜ਼ ਭੱਜਦਾ ਮੇਰੀ ਸਿਹਤ ਤਾਂ ਇਹੀ ਰਾਜ਼ ਹੈ ਗਾਇਸ ਅਸੀਂ ਇੰਨਾ ਉੱਤੇ ਥੱਲੇ ਰਹਿੰਦੇ ਸੀ ਐਂਡ ਵਧੀਆ ਵੀ ਆ ਨਹੀਂ ਵਧੀਆ ਫਿਟ ਰਹਿੰਦਾ ਬੰਦਾ ਹਾਂ ਤੁਰਦਾ ਫਿਰਦਾ ਰਹਿੰਦਾ ਬਹੁਤ ਚੀਜ਼ਾਂ ਆ ਜਿਹੜੀਆਂ ਤੁਸੀਂ ਨਹੀਂ ਦੇਖੀਆਂ ਲਾਈਕ ਆਡੀਟੋਰੀਅਮ ਵੀ ਇੰਨਾ ਵੱਡਾ ਲਾਇਬ੍ਰੇਰੀ ਵੀ ਬਹੁਤ ਵਧੀਆ ਮਤਲਬ ਅਪਡੇਟਡ ਅਪ ਟੂ ਡੇਟ ਲਾਇਬ੍ਰੇਰੀ ਆ ਹਰ ਚੀਜ਼ ਡੇਲੀ ਦੇ ਮੈਗਜ਼ੀਨਸ ਆਰਟੀਕਲਸ ਸਭ ਕੁਛ ਉੱਥੇ ਅਵੇਲੇਬਲ ਹੁੰਦਾ ਸੀ ਅਸੀਂ ਪੜ੍ਹਦੇ ਵੀ ਸੀ ਬੁੱਕਸ ਵੀ ਸਾਰੀਆਂ ਹੁੰਦੀਆਂ ਸੀ ਐਂਡ ਲੈਬਸ ਆ ਬਹੁਤ ਕੁਛ ਆ ਵੇਖਣ ਨੂੰ ਬਟ ਅਸੀਂ ਉੱਥੇ ਕੈਮਰਾ ਨਹੀਂ ਮਤਲਬ ਤੁਹਾਨੂੰ ਦਿਖਾ ਸਕਦੇ ਸੋ ਕਿਉਂਕਿ ਸਾਰੇ ਕੋਰੀਡੋਰਸ 'ਚ ਕੈਮਰਾਜ ਲੱਗੇ ਹੋਏ ਆ ਸੋ ਅਸੀਂ ਇੱਦਾਂ ਵਲੋਗ ਨਹੀਂ ਸ਼ੂਟ ਕਰ ਸਕਦੇ ਸਾਡੇ ਕਾਲਜ 'ਚ ਵੈਸੇ ਕੈਮਰਾਜ ਅਲਾਊਡ ਨਹੀਂ ਆ ਤੋ ਫੋਨ ਅਲਾਊਡ ਨਹੀਂ ਆ ਅਤੇ ਬਾਕੀ ਤੁਹਾਨੂੰ ਜਿੰਨਾ ਮੈਂ ਵਿਖਾਤਾ ਇੱਥੋਂ ਮੈਂ ਪੜ੍ਹੀ ਹਾਂ ਗਾਈਜ਼ ਅੱਜ ਮੈਂ ਮੇਨ ਕਾਲਜ ਕਰਨ ਕੀ ਆਈ ਸੀ ਮੈਂ ਆਪਣੀ ਡਿਗਰੀ ਲੈਣ ਆਈ ਸੀ ਬਿਕੋਜ਼ ਮੈਨੂੰ ਮੇਰੀ ਗ੍ਰੈਜੂਏਸ਼ਨ ਕੀਤੇ 2 ਸਾਲ ਹੋ ਚੁੱਕੇ ਨੇ ਅਤੇ ਡਿਗਰੀਜ਼ ਕਨਵੋਕੇਸ਼ਨ ਨਹੀਂ ਹੋ ਪਾਈ ਡਿਊ ਟੂ COVID-19 ਕਿਉਂਕਿ COVID-19 ਕਰਕੇ ਕੋਈ ਵੀ ਫੰਕਸ਼ਨ ਔਰਗਨਾਈਜ਼ ਨਹੀਂ ਹੋ ਪਾਇਆ ਸੋ ਕਾਲਜ ਤੋਂ ਕਾਲ ਆਈ ਸੀ ਆਪਣੀ ਡਿਗਰੀ ਲੈ ਜਾਓ ਤੋ ਮੈਂ ਡਿਗਰੀ ਲੈਣ ਆਈ ਸੀ ਐਂਡ ਮੈਂ ਫਸਟ ਡਿਵੀਜ਼ਨ 'ਚ ਪਾਸ ਹੋ ਚੁੱਕੀ ਹਾਂ ਮੇਰੀ ਪਰਸੈਂਟੇਜ ਵੀ ਬਹੁਤ ਅੱਛੀ ਆਈ ਪਾਰਟੀ ਤੋ ਮੇਰੀ ਪਰਸੈਂਟੇਜ ਵੀ ਬਹੁਤ ਜ਼ਿਆਦਾ ਵਧੀਆ ਆਈ ਅਤੇ ਮੈਂ ਫਸਟ ਡਿਵੀਜ਼ਨ 'ਚ ਪਾਸ ਹੋ ਗਿਆ ਇਸੇ ਖੁਸ਼ੀ 'ਚ ਮੈਂ ਤੁਹਾਨੂੰ ਆਪਣਾ ਕਾਲਜ ਵਿਖਾਤਾ ਹੈ ਅਤੇ ਬਾਕੀ ਅੱਗੋਂ ਹੋਰ ਕੋਈ ਵਲੋਗ ਤੁਹਾਨੂੰ ਦਿਖਾਵਾਂਗੇ ਬਾਕੀ ਅਜੇ ਚੱਲਦੇ ਹਾਂ ਘਰ ਤੁਹਾਨੂੰ ਮਿਲਦੇ ਹਾਂ ਬਾਅਦ ਚੱਲ ਮੈਂ ਬਾਹਰੋਂ ਬੈਠੀ ਹਾਂ ਬਾਹਰੋਂ ਗੇਟ ਤੋਂ ਚੱਲ ਮੈਂ ਆਪਣੀ ਕਾਲਜ 'ਚ ਤੁਰ ਕੇ ਜਾਊਂਗੀ ਚੱਲ ਕਰਨ ਵੇਲਾ ਆ ਜਾ ਤੂੰ ਜਾ ਕਰਨ ਅੱਛਾ ਤੂੰ ਵੀ ਤੁਰ ਕੇ ਜਾਣਾ ਤੂੰ ਵੀ ਤੁਰ ਕੇ ਆਣਾ ਬਹਿ ਜਾ ਇਹ ਮੇਰਾ ਪੱਕਾ ਸਾਥੀ ਹੈ ਚੱਲ ਅਸੀਂ ਚੱਲੀਏ ਸਾਜੀ ਬੜਾ ਵਧੀਆ ਲੱਗ ਰਿਹਾ ਐ ਮੈਂ ਇਮੋਸ਼ਨਲ ਵੀ ਹੋ ਰਹੀ ਬਹੁਤ ਜ਼ਿਆਦਾ ਪਤਾ ਮੈਨੂੰ ਇੰਨਾ ਫੀਲ ਆ ਰਿਹਾ ਇੱਥੇ ਅਸੀਂ  3 ਸਾਲ ਬਿਤਾਏ ਆ ਇੰਨੀ ਮਸਤੀ ਟੀਚਰਸ ਦੀ ਇੰਨੀ ਰਿਸਪੈਕਟ ਕੀਤੀ ਐਂਡ ਟੀਚਰਸ ਵੀ ਸਾਡੀ ਕਰਦੇ ਸੀ ਕਿਉਂਕਿ ਅਸੀਂ ਟੀਚਰਸ ਨਾਲ ਕੰਮ ਵੀ ਬਹੁਤ ਕਰਾਉਂਦੇ ਰਹੇ ਹਾਂ ਵਧੀਆ ਸੀ ਸਾਰੀ ਵਧੀਆ ਹੋ
ਅੰਕਲ ਜੀ ਸਤਿ ਸ੍ਰੀ ਅਕਾਲ ਕਰ ਦਿਓ ਸਾਡੀ ਜਨਤਾ ਨੂੰ ਸਤਿ ਸ੍ਰੀ ਅਕਾਲ ਕਰ ਦਿਓ ਲੈ ਬੇਟਾ ਸਤਿ ਸ੍ਰੀ ਅਕਾਲ ਇਹ ਮੇਰੇ ਇਦਾਂ ਕਰਾਂ ਹਾਂਜੀ ਇਹ ਸਾਡੇ ਅੰਕਲ ਜੀ ਹੁੰਦੇ ਸੀ ਬਹੁਤ ਪਿਆਰ ਕਰਦੇ ਆ ਇਹ ਬੱਚਾ ਸਾਡਾ ਧੀਆ ਤੇ ਹੀ ਪੁੱਤ ਸਾਡੀਆਂ ਫਿਰ ਕਰੀ ਕਿ ਮੈਂ ਤੇ ਪੈਣ ਦਾ ਮੈਂ ਮੁੰਡੇ ਨੂੰ ਕਿਹਾ ਆ ਵੀ ਤੰਗ ਤੇ ਨਹੀਂ ਕਰਦੀ ਕੁੜੀ ਤੁਹਾਨੂੰ ਕੀਤਾ ਮੈਂ ਤੰਗ ਨਹੀਂ ਨਾ ਬੋਲ ਤੇ ਕਿਹਾ ਵੇਖੋ ਮੈਂ ਆ ਜਾ ਬੱਟੂ ਲਾਹਾ ਤਾਂ ਫੋਟੋ ਫੋਟੋ ਲਵਾ ਲੈ ਲੋੜੀ ਤੇ ਆ ਜਾ ਕਿੱਥੇ ਰਹਿੰਦੇ ਰੈਪੂਟੇਸ਼ਨ ਬਣੀ ਦਾ ਪੈਦਾ ਹੁੰਦਾ ਹੈ जिथे मैं खड़ी होके बस का वेट करती हूँ इतनी छाव मिल जाती होंगी ट्रीज की पेड़ों की छाव चलो बाय बाय अंकल बाय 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 मेरा कॉलेज ਥੋੜਾ ਜਿਹਾ ਫੋਟੋ ਫੋਟੋ ਖਿਚਾ ਲਈਏ ਫੋਟੋ ਸ਼ੂਟ ਕਰ ਲਈਏ ਗਾਇਜ਼ ਹੁਣ ਇੰਸਟਾਗ੍ਰਾਮ ਲਈ ਥੋੜਾ ਜਿਹਾ ਤੇ ਜੇ ਤੁਸੀਂ ਸਾਨੂੰ ਹਜੇ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ ਤੇ ਕਰ ਲਓ ਕਰ ਲਓ ਆਈਡੀਜ਼ ਅਸੀਂ ਸਕਰੀਨ ਤੇ ਦੇ ਦਾਂਗੇ ਮੇਰੀ ਆਈਡੀ ash.5277 ਮੈਂ ਕਾਲਾ ਹੋ ਗਿਆ ਕਾਲਾ ਨਹੀਂ ਹੋ ਗਿਆ ਧੁੱਪ ਪੈ ਰਹੀ ਹੈ ਬਾਬੂ ਧੁੱਪ ਪੈ ਰਹੀ ਹੈ ਧੁੱਪ ਜੋ ਗੋਰਾ ਹੁੰਦਾ ਬੰਦਾ ਐਂਡ ਮੇਰੀ ਆਈਡੀ ਹੈ ash.5277 ਤੇ ਜਸ ਜੀ ਦੀ ਆਈਡੀ ਹੈ jas2774 ਤੇ ਫੋਲੋ ਕਰ ਲਿਓ ਗਾਇਜ਼ ਗਾਈਜ਼ ਇਹ ਸੀ ਅੱਜ ਦਾ ਵਲੋਗ ਹੁਣ ਅਸੀਂ ਆ ਗਏ ਹਾਂ ਘਰ ਐਂਡ ਹੋਪਫੁਲੀ ਤੁਹਾਨੂੰ ਵਧੀਆ ਲੱਗਾ ਹੋਏਗਾ ਮੇਰਾ ਕਾਲਜ ਦੇਖ ਕੇ ਐਂਡ ਮੈਂ ਅੱਜ ਵੈਸੇ ਵੀ ਜਾਣਾ ਹੀ ਸੀ ਬਿਕੋਜ਼ ਤੁਹਾਨੂੰ ਜਿਵੇਂ ਦੱਸਿਆ ਕਿ ਮੈਂ ਡਿਗਰੀ ਲੈਣ ਜਾਣਾ ਹੀ ਸੀ ਸੋ ਮੈਂ ਸੋਚਿਆ ਕਿ ਤੁਹਾਨੂੰ ਵੀ ਦਿਖਾ ਦਾਂ ਕਿਉਂਕਿ ਤੁਸੀਂ ਸਭ ਪੁੱਛਦੇ ਵੀ ਸੀ ਕਿ ਮੈਂ ਕੀ ਸਟੱਡੀ ਕੀਤੀ ਆ ਐਂਡ ਕਿੱਥੋਂ ਕੀਤੀ ਆ ਸੋ ਇਹਦਾ ਆਂਸਰ ਵੀ ਹੋ ਗਿਆ ਐਂਡ ਵਲੋਗ ਵੀ ਵਧੀਆ ਬਣ ਗਿਆ ਅਤੇ ਇਸ ਨਾਲ ਮੇਰੀ ਕਾਲਜ ਦੀ ਇੱਕ ਮੈਮਰੀ ਵੀ ਜੁੜ ਗਈ ਦੁਬਾਰਾ ਜਾ ਕੇ ਸੋ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ ਲਾਈਕ ਐਂਡ ਸ਼ੇਅਰ ਕਰ ਦਿਓ ਵੀਡੀਓ ਨੂੰ ਐਂਡ ਸਬਸਕ੍ਰਾਈਬ ਕਰਿਓ ਗਾਈਜ਼ ਚੈਨਲ ਨੂੰ ਜ਼ਰੂਰ ਕਰਿਓ ਅਤੇ ਬੈੱਲ ਆਈਕਨ ਵੀ ਦਬਾ ਲੈਣਾ ਤਾਂ ਕਿ ਜਦੋਂ ਵੀ ਸਾਡਾ ਕੋਈ ਵਲੋਗ ਆਵੇ ਤੁਹਾਨੂੰ ਪਤਾ ਲੱਗ ਜਾਵੇ ਐਂਡ ਥੈਂਕਸ ਫੋਰ ਯੋਰ ਲਵ ਬਹੁਤ ਬਹੁਤ ਤੁਸੀਂ ਪਿਆਰ ਦੇ ਰਹੇ ਹੋ ਉਹਦੇ ਲਈ ਬਹੁਤ ਬਹੁਤ ਥੈਂਕ ਯੂ ਤੁਹਾਨੂੰ ਸਾਰਿਆਂ ਨੂੰ ਐਂਡ ਹੋਪਫੁਲੀ ਤੁਸੀਂ ਵੀਡੀਓ ਨੂੰ ਇੰਜੋਏ ਕੀਤਾ ਹੋਏਗਾ ਬਾਏ ਗਾਈਜ਼ ਲਾਈਕ ਸ਼ੇਅਰ ਐਂਡ ਸਬਸਕ੍ਰਾਈਬ ਜ਼ਰੂਰ ਕਰਿਓ ਬਾਏ